ਮੈਨੂੰ ਇੱਕ ਬੰਦੇ ਆਖਿਆ ਸੀ ਸਾਡੇ ਪੀਰ ਉਰਸ ਕਰਾਉਂਦੇ ਨੇ ਦੋ ਦਿਨ ਮੈਂ ਕਿਉਂ ਇਹ ਕੁਝ ਹਜ਼ਾਰ ਪੀਰ ਨੇ ਮੈਂ ਕੀ ਕਰਦੇ ਨੇ ਉਸੇ ਕਿਹਾ ਮਰਦਾਂ ਨੂੰ ਇੱਕ ਦਿਨ ਸਕਦੇ ਨੇ ਉਦੋਂ ਬੀਬੀ ਕੋਈ ਨਹੀਂ ਆ ਸਕਦੀ ਤੇ ਜਿੱਦਣ ਬੀਬੀਆਂ ਆਉਂਦੀਆਂ ਉਦੋਂ ਮਰਦ ਕੋਈ ਨਹੀਂ ਆ ਸਕਦਾ ਮੈਂ ਅੱਛਾ ਮਰਦਾਂ ਨੂੰ ਵੱਖਰਾ ਲੁੱਟਦੇ ਨੇ ਤੇ ਬਜ਼ੁਰਗ ਬੀਬੀਆਂ ਨੂੰ ਵੱਖਰਾ ਲੁੱਟਦੇ ਨੇ ਮਰਦ ਦੀਆਂ ਗੱਲਾਂ ਔਰਤ ਕੋਲੋਂ ਪੁੱਛ ਲਈਆਂ ਔਰਤ ਦੀਆਂ ਉਹਦੇ ਮਰਦ ਕੋਲੋਂ ਪੁੱਛ ਲਈਆਂ ਤੇ ਫਿਰ ਬੀਬੀ ਨੂੰ ਆਖਿਆ ਸਵੇਰੇ ਸਵੇਰੇ ਨਹੀਂ ਨਾ ਉੱਠਦੀ ਨਾਸ਼ਤਾ ਨਹੀਂ ਨਾ ਬਣਾ ਕੇ ਦਿੰਦੀ ਉਹ ਕਲਪਦਾ ਰਹਿੰਦਾ ਉਹ ਵਿਚਾਰੀ ਆਉਂਦੀ ਹੈ ਤੇ ਅੱਲਾ ਦੇ ਵਲੀ ਨੇ ਉਹਨੂੰ ਸਾਰਾ ਹੀ ਪਤਾ ਇਹ ਅੱਲਾ ਦੇ ਵਲੀ ਤੇਰੇ ਮਰਦ ਦੀ ਵਜ੍ਹਾ ਤੋਂ ਹੋਏ ਨੇ ਉਹ ਜਿੱਦਣ ਆਇਆ ਸੀ ਤੂੰ ਨਹੀਂ ਸਹਾਈ ਕਰਮਾਣੀਏ ਉਹ ਸਾਰਾ ਕੁਝ ਦੱਸ ਗਿਆ ਸੀ ਤੇ ਜਿਹੜੇ ਉਹਦੇ 'ਚ ਐਬ ਨੇ ਤੁਹਾਨੂੰ ਪਤਾ ਮਰਦੀ ਬੀਬੀ ਦੱਸਦੀ ਮੈਂ ਤੁਹਾਨੂੰ ਕੀ ਦੱਸਾਂ ਮੈਂ ਵੀ ਕੀ ਕਰਾਂ ਅੱਧੀ ਰਾਤ ਨੂੰ ਆਉਂਦਾ ਜੇ ਘੋੜੇ ਕਿੱਥੋਂ ਆਉਂਦਾ ਜੀ ਉਹਨੂੰ ਫਿਰ ਪੀਰ ਅੜੀ ਜਾਂਦੇ ਨੇ ਰਾਤ ਨੂੰ ਕਵੇਲੇ ਕਿਉਂ ਆਉਂਦੇ ਕਿਉਂਕਿ ਲੱਤਾਂ ਕੰਬਣ ਲੱਗ ਪੈਂਦੀਆਂ ਇਹਨਾਂ ਨੂੰ ਕੌਣ ਦੱਸਦੇ ਤੇਰੇ ਘਰ ਹੀ ਸਾਰੀ ਵਲਾਇਤ ਹੈ ਇੱਧਰ ਦੀ ਵਲਾਇਤ ਹੈ ਉੱਧਰ ਤੇ ਉੱਧਰ ਦੀ ਵਲਾਇਤ ਹੈ ਮੈਨੂੰ ਕਹਿਣ ਲੱਗਾ ਤੁਸਾਂ ਤੇ ਜੂਤਾਂ ਹੀ ਕਰਨੀਆਂ ਹੁੰਦੀਆਂ ਨਾ ਤੁਸੀਂ ਗਵਾਦ ਮੁੱਕੀ ਹੈ ਇਹ ਬੜੀ ਗੱਲ ਨਹੀਂ ਫੈਮਿਲੀ ਪਾਰਕ 'ਚ ਤੁਹਾਨੂੰ ਪਤਾ ਜਿੱਦਣ ਬੀਬੀਆਂ ਹੀ ਜਾਂਦੀਆਂ ਨੇ ਉਦਣ ਬੀਬੀ ਨਾਲ ਖੜਨੀ ਪੈਂਦੀ ਹੈ ਵਰਨਾ ਜਾਣ ਨਹੀਂ ਦਿੰਦੇ ਇਸ ਵਾਸਤੇ ਕਿ ਕੋਈ ਸ਼ਰਾਰਤ ਨਾ ਕਰੇ ਖਬਰਦਾਰ ਤੁਸੀਂ ਇਕੱਠੀਆਂ ਬਾ ਨਹੀਂ ਦੇ ਨਾਲ ਹੀ ਮੈਂ ਕਿਹਾ ਬਾ ਨਹੀਂ ਦੇ ਤੇਰੇ ਪੀਰ 'ਚ ਬਹੁਤਾ ਹਜ਼ਾ ਆ ਗਿਆ ਅੱਲਾ ਨੂੰ ਆਖਾਂ ਮਰਦਾਂ ਦਾ ਤਵਾਫ ਵੱਖਰਾ ਕਰਾਏ